ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਮੈਂ ਵੀਡੀਓ ਬਣਾਉਣ ਲੱਗਾ ਹਾਂ ਉਹ ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਹੈ ਐਂਡ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ। ਯੂ ਥਿੰਕਿੰਗ ਵਾਈ ਵੁੱਡ ਆਈ ਪੁੱਟ ਇਹ ਮਹਾਰਾਜਾ ਗੁਰੂ ਗੋਬਿੰਦ ਸਿੰਘ ਜੀ? Why would I do that? Well, this is a very interesting part to this video, in the whole video really. This video is a lot more on the focus. Khalsa Raj, 22 mountain kings, one more king. Look at what this got to do with Maharaja Jassa Singh Ramgarhia and Tanta Singh Gobind Singh Ji. It has. It has a lot to do with it. Right. Let's clear this Khalsa Raj topic. Is Khalsa Raj sachai kinni kwa? Kinni sachai yeh? Is this Khalsa Raj real? ਬਹੁਤੇ ਲੋਕਾਂ ਨੂੰ ਇਹਦੀ ਬਾਣੀ ਕੋਈ ਸਮਝ ਨਹੀਂ ਆ। ਇਹ ਖਾਲਸਾ ਰਾਜ ਕਿੱਥੋਂ ਆ ਗਿਆ, ਇਹ ਕਿੱਦਾਂ ਬਣ ਗਿਆ? ਇਹ ਬਹੁਤ ਵੀਡੀਓ ਲੋਕੀ ਬਣਾਈ ਜਾਂਦੇ ਆ, ਟੈਲੀਆਂ ਵੀ ਦੱਸੀ ਜਾਂਦੇ ਗੱਲਾਂ, ਫਲਾਨਾ ਫਲਾਨਾ ਤਰੰਕਾ ਆਇਆ ਆਇਆ ਆ ਹੋ ਗਿਆ। ਇਹਨਾਂ ਦਾ ਖਾਲਸਾ ਰਾਜ ਯੂ ਬਲੀਵਿੰਗ ਇਨ ਇਜ਼ ਨਾਟ ਰਿਅਲ। ਨਾਓ ਲੋਕਾਂ ਨੂੰ ਕਦੋਂ ਸਮਝ ਆਊਗੀ ਇਸ ਗੱਲ ਦੀ? ਸਾਡਾ ਨੂੰ ਕਿੱਥੋਂ ਇਹ ਗੱਲਾਂ ਲੋਕੀ ਬਣਾਈ ਜਾਂਦੇ ਆ ਖਾਲਸਾ ਰਾਜ ਦੀਆਂ, ਪਰ ਖਾਲਸਾ ਰਾਜ ਕਦੇ ਆਇਆ ਨਹੀਂ, ਕਦੇ ਨਹੀਂ ਆਇਆ। ਜੇ ਆਇਆ ਸੀ ਫਿਰ ਗਿਆ ਕਿਉਂ? ਵਾਈ ਵਾਈ ਹੀ ਡਿਸਅਪੀਅਰਡ? ਵੈਲ ਆਨਸਰ ਦਾ ਕੁਐਸਚਨ, ਵਾਈ ਡਿਡ ਹੀ ਗੋ? ਆਰ ਯੂ ਇਨਸਲਟਿੰਗ ਦ ਗੁਰੂ ਸਾਹਿਬ ਦਾ ਗੁਰੂ ਖਾਲਸਾ ਰਾਜ ਵਿਲ ਡਿਸਅਪੀਅਰ? That's a big insult to the Guru Sahib. Bold insult. Guru Sahib knew sab kuch pata si. Alright? Unhu har ek gal da pata si. Kehdi gal Guru Sahib knew nahi pata si? Guru Sahib ne kadi bhi Khalsa Raj ki kadi gal nahi kiti. Je kadi kiti ya saboot liya. ਕਿੱਥੇ ਕਦੇ ਕੀਤੀ ਹੈ? ਲਿਖਣ ਨੂੰ ਤਾਂ ਛੱਡੋ, ਲਿਖਣ ਦਾ ਤੁਹਾਨੂੰ ਕਦੇ ਮਿਲਣਾ ਹੀ ਨਹੀਂ, ਕਿਉਂਕਿ ਜੇ ਗੁਰੂ ਸਾਹਿਬ ਨੇ ਕਦੀ ਆਪ ਆਪਣੀ ਬੋਲ ਆਵਾਜ਼ ਨਾਲ ਕਦੀ ਕਿਹਾ ਹੀ ਨਹੀਂ ਕੋਈ ਖਾਸ ਰਾਜ ਵਾਲੇ, ਫਿਰ ਤੁਹਾਨੂੰ ਲਿਖਤ ਤੋਂ ਵੀ ਨਹੀਂ ਤੁਹਾਨੂੰ ਕਿਤੇ ਮਿਲਣਾ, ਕਿਤੇ ਲਿਖਿਆ ਨਹੀਂ ਮਿਲਣਾ ਤੁਹਾਨੂੰ, ਨਹੀਂ ਕਿਤੇ ਨਹੀਂ ਮਿਲੂਗਾ ਤੁਹਾਨੂੰ ਲਿਖਿਆ। ਕਿਉਂਕਿ ਜਿਹੜਾ ਬੰਦਾ ਗੱਲ ਬੋਲਦਾ ਹੈ ਨਾ ਉਹੀ ਚੀਜ਼ ਤੁਹਾਨੂੰ ਲਿਖੀ ਮਿਲਦੀ ਹੈ। ਸੋ ਇਫ ਦ ਗੁਰੂ ਸਾਹਿਬ ਜਿਹਨੇ ਇਵਨ ਮੈਂਸ਼ਨ ਐਨੀਥਿੰਗ ਪਰ ਦ ਖਾਲਸਾ ਰਾਜ ਵੀ ਯੂ ਵੁਡਨਟ ਗੈਟ ਐਨੀਥਿੰਗ ਰਿਟਰਨ ਆਇਦਰ। ਵੇਅਰ ਡਿਡ ਦ ਖਾਲਸਾ ਰਾਜ ਰੀਲੀ ਸਟਾਰਟ ਫਰੋਮ? ਡਿਡ ਇਟ ਰੀਲੀ ਸਟਾਰਟ ਫਰੋਮ ਗੁਰੂ ਗੋਬਿੰਦ ਸਿੰਘ ਜੀ? ਡਿਡ ਇਟ? I fail to understand. Did he really stop Guru Gobind Singh Ji? Did he? He created the Khalsa. He didn't create any Khalsa Raj. Nope. He didn't do anything like that. Guru Gobind Singh da concept ki si? Sanu Guru Sahib di kehdi cheezan dasdiyan hain? What was Guru Sahib showing us? Who was he? Zulmir Mughal Raj nu khatam karda si Guru Sahib and the Pahari Raj hai. Okay? Eh gal na si rich. Tusi dekho jinniyan vi ladaiyan 14 ladaiyan Guru Sahib ne kitiyan, sare jittiyan. Hai na?
ਕਦੇ ਗੁਰੂ ਸਾਹਿਬ ਨੇ ਖਾਲਸਾ ਰਾਜ ਕਦੇ ਕਦੇ ਗੱਲ ਕਦੇ ਕਦੇ ਕੀਤੀ? ਹੀ ਸੈਡ ਖਾਲਸਾ ਰਾਜ ਦੁਨੀਆਂ ਤੇ ਰਾਜ ਕਰੂਗਾ। ਉਹਨੇ ਇਸ ਖਾਲਸਾ ਰਾਜ ਦੀ ਨਹੀਂ ਗੱਲ ਕੀਤੀ। ਡਿਡ ਹੀ ਸੈ ਐਨੀਵਨਸ ਨੇਮ? ਡਿਡ ਹੀ? ਵੈਲ ਆਈ ਵਾਂਟ ਟੂ ਆਸਕ ਯੂ ਪੀਪਲ, whose name did he say? Tell me that. Well, has anybody got an answer to that? Guru Sahib ne kise naam nahi laya. Khalsa Raj pehla keda aaya si? Banda Singh Bahadur. Okay? Banda Singh Bahadur aaya si. What about him? Did Guru Sahib goes, oh, Banda Singh Bahadur, you're going to make a Khalsa Raj. Hurry up, go do it. Did he actually say that? Did he? Well, I didn't hear him sing until that. Man, I could look at it, could you take it? Do you know what Banda Singh Bahadur was there for? Do you know what he was chosen for? Why did Guru Sahib choose him? Because he was a yogi. Oh, Kanda, Guru Bhattacharya is a yogi in there. Oh, Bihani Kanda. ਵਿਆਹ ਨਹੀਂ ਕਰਾਉਂਦੇ, ਕਹਿੰਦੇ ਵਿਆਹ ਨਹੀਂ ਕਰਾਊਗਾ, ਤਾਂ ਕਰਕੇ ਇਹਨੂੰ ਯੋਗੀ ਲਾ ਕੇ ਚੁਣਿਆ ਗਿਆ ਸੀ, ਇਹਨੂੰ ਵਿਆਹ ਉਹਦਾ ਕਰ ਲਿਆ ਸੀ। ਨੋਟ ਗੋ ਥਰੂ ਦਾ ਗੁਰੂ ਸਾਹਿਬ ਕੋਲ ਕਿਉਂਕਿ ਵਕਤ ਥੋੜਾ ਸੀ, ਓਕੇ, ਗੁਰੂ ਸਾਹਿਬ ਚਾਹੁੰਦਾ ਸੀ ਇਹ ਸ਼ਹਿਰ ਜਾਣ ਦਾ ਬਦਲਾ ਲਵੇ। ਕਿਹਨੇ ਬਦਲਾ ਲੈਣਾ ਸੀ? Banda Singh Bahadur was chosen to do that duty. Alright? He was chosen to do this duty. Then, he was chosen to do this duty. He was chosen. And he did. And he succeeded in it. But Khalsa Raj had no concept in it. No. Guru Sahib had never done this Khalsa Raj. No. ਗੁਰੂ ਵਿਲ ਨੈਵਰ ਟੈਲ ਯੂ ਉਹ ਖਾਲਸਾ ਰਾਜ ਕਦੋਂ ਆਉਣਾ। ਇਹਨੇ ਠਾਲਿਆ ਨਾ, ਕਦੇ ਦੱਸਿਆ ਨੀ। ਇਹ ਜਿਹੜਾ ਖਾਲਸਾ ਰਾਜ ਬੰਦਾ ਸਿੰਘ ਬਹਾਦਰ ਦਾ ਨਾ, ਇਹ ਖੁਦ ਬਣਾਇਆ ਨੇ। ਇਹ ਬੰਦਾ ਸਿੰਘ ਬਹਾਦਰ ਦਾ ਖੁਦ ਦਾ ਬਣਿਆ, ਇਹ ਗੁਰੂ ਸਾਹਿਬ ਦਾ ਨਹੀਂ ਬਣਿਆ। ਇਹ ਗੁਰੂ ਸਾਹਿਬ ਨੇ ਕਦੇ ਨਹੀਂ ਬਣਵਾਇਆ। ਮੈਨੂੰ ਕਿਤੇ ਵੀ ਦੱਸ ਦੋ ਗੁਰੂ ਸਾਹਿਬ ਨੇ ਇਹ ਗੱਲ ਜੇ ਕਹੀ ਆ ਜਾਂ ਕਿਤੇ ਲਿਖੀ ਹੋਏ। ਜੇ ਸ਼ੋ ਮੀ ਸਮਵੇਅਰ where Guru Sahib has ever said that and any written proof, you won't find any. ਇਹ ਬੰਦਾ ਸਿੰਘ ਬਹਾਦਰ ਨੇ ਆ ਬਣਾਇਆ। ਤੂੰ ਚੱਜ ਨਾਲ ਦੇਖੋ, ਬੰਦਾ ਸਿੰਘ ਬਹਾਦਰ ਮਸਲੀ 5 ਸਾਲ ਨਿਕਲੇ ਉਹ ਚੰਗਾ ਤਮਾਸ਼ਾ ਦੇਖੋ ਇਹ ਖਾਲਸਾ ਰਾਜ ਦਾ। 5 ਸਾਲ ਚੰਗੀ ਤਰ੍ਹਾਂ ਨੇ ਰਾਜ ਲਾਇਆ। ਜਿਹਨੂੰ ਅਸੀਂ ਕਹਿੰਦੇ 6ਵਾਂ ਸਾਲ, 6ਵਾਂ ਸਾਲ ਤਾਂ ਨਿਕਲਣੀ ਸੀ, 6 ਸਾਲ ਤਾਂ ਪੂਰੇ ਵੀ ਨਹੀਂ ਹੋਏ ਸੀ। ਨਹੀਂ, ਬੰਦਾ ਸਿੰਘ ਬਹਾਦਰ ਓਨਲੀ ਡਿਡ 5 ਈਅਰਸ ਫਾਰ ਸੇ ਕਰੈਕਟ ਆਨ ਦਾ ਇਕਨੋਮਿਕ ਡਿਊਟੀ 60 ਆ ਤਾਂ ਸ਼ਹੀਦ ਹੋ ਗਿਆ ਸੀ ਮੈਂ ਠੀਕ ਹਾਂ। ਓਕੇ, ਕੋਈ ਸਮਝ ਆ ਮੈਂ ਕੀ ਕਰਨ ਦਾ? ਹੁਣ ਤਾਂ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਔਰ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਇੱਥੇ ਆਉਂਦਾ ਕਿਉਂ ਆਉਂਦਾ? ਇੱਥੇ ਤੁਹਾਨੂੰ ਸਮਝਾਉਂਦਾ, ਗੋਬਿੰਦ ਸਿੰਘ ਨੇ ਕਦੀ ਖਾਲਸਾ ਰਾਜ ਕਦੀ ਗੱਲ ਨਹੀਂ ਕੀਤੀ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀ ਨੇ ਕਦੀ ਵੀ ਖਾਲਸਾ ਰਾਜ ਕਦੀ ਗੱਲ ਨਹੀਂ ਕਦੇ ਕੀਤੀ। ਸੇਮ ਕਾਨਸੈਪਟ ਨਹੀਂ ਹੋ ਗਿਆ? ਹੀ ਸੀਮਸ ਟੂ ਬੀ ਜਿਹੜਾ ਗੱਲ ਗੁਰੂ ਗੋਬਿੰਦ ਸਿੰਘ ਦੀ ਜੇ ਚੰਗੀ ਤਾਂ ਸਮਝੀਏ ਨਾ, ਉਹ ਸਿਰਫ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀ ਨੇ ਸਮਝ ਕੇ ਲਈ। ਉਹ ਖਾਲਸਾ ਰਾਜ ਜੱਸਾ ਸਿੰਘ ਰਾਮਗੜ੍ਹ ਕੋ ਜਾਣਾ ਸੀ, ਉਹ ਕਿਉਂ ਨੀ ਗਿਆ ਉਹਦੇ ਕੋਲ? ਏਦਾਂ ਕਦੀ ਹੋ ਸਕਦਾ ਸੀ? ਲੈ ਜੇ ਉਹਦੇ ਕੋਲ ਹੈਗਾ ਸੀ ਉਹ ਕੋਲ ਸਿੱਧਾ ਨੀ ਜਾਣਾ ਸੀ? ਇਹ ਸੋਚੋ ਹੀ ਗੱਲ ਆ, ਧਿਆਨ ਨਾਲ। ਇਸੇ ਤਾਂ ਖਾਲਸਾ ਰਾਜ ਜੱਸਾ ਸਿੰਘ ਰਾਮਗੜ੍ਹੀ ਨਾਲ ਜਾਣਾ ਸੀ। ਕੋਈ ਬਹੁਤ ਤਕੜਾ ਜਰਨੈਲ ਸੀ ਬੰਦਾ, ਉਹ ਈਜ਼ਲੀ ਲੈ ਸਕਦਾ ਸੀ ਖਾਲਸਾ ਰਾਜ ਨੂੰ। ਬਟ ਸਿੰਘ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ
ਖਾਲਸਾ ਰਾਜ ਕੋਈ ਹੈ ਹੀ ਨਹੀਂ, ਦੱਸ ਵਾਜੀ ਨੇ ਠੋਕ ਮਾਰੀ। ਗੁਰੂ ਸਾਹਿਬ ਨੇ ਕਦੀ ਵੀ ਇਹ ਗੱਲ ਕਦੀ ਕਹੀ ਨਹੀਂ। ਦੱਸ ਦ ਸੇਮ ਕੋਨਸੈਪਟ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਫੋਲੋਇੰਗ। ਓਕੇ, ਸੇਮ ਗੱਲ ਹੋ ਗਈ, ਯਾਨੀ ਸੇਮ ਹੋ ਗਈ ਹਨਾ, ਟਰਮਸ ਆਫ ਗੁਰੂ ਗੋਬਿੰਦ ਸਿੰਘ ਜੀ ਐਂਡ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਨੈਵਰ ਮੈਂਸ਼ਨਡ ਖਾਲਸਾ ਰਾਜ। ਫਿਰ ਉਹਦੇ ਬਾਅਦ ਪਤਾ ਕੀ ਹੋਇਆ, ਜਦ ਬੰਦਾ ਸਿੰਘ ਬਹੁਤ ਚੱਲ ਗਿਆ, ਵਟ ਦ ਹੈਕ ਵਾਸ ਗੋਇੰਗ ਔਨ, 1801 ਦੇ ਵਿੱਚ ਉਹ ਰਣਜੀਤ ਸਿੰਘ ਦਾ ਰਾਜ ਆ ਗਿਆ, ਐਂਡ ਵਾਟ ਖਾਲਸਾ ਰਾਜ ਆ ਕੇ 1801 ਚ ਆ ਜਾ ਕੇ, ਉਹ ਦੱਸ ਤੇ ਸੀ ਕੈਂਪ ਆਈ ਇਹਦੇ ਚ ਨੇ, ਉਹ ਤਾਂ ਮਜ਼ਾ ਠਹਿਰ ਕੇ ਆਇਆ ਸੀ, ਇੰਨਾ ਚਿਰ ਕਿੱਦਾਂ ਲੱਗ ਗਿਆ ਉਹ ਲੈਣ ਨੂੰ, ਉਹ ਤਾਂ ਪਹਿਲੇ ਬਣਿਆ ਸੀ, ਉਹ ਪਹਿਲੇ ਖਾਲਸਾ ਰਾਜ ਬਣਿਆ ਸੀ, ਫਿਰ ਇੰਨਾ ਵੱਡਾ ਗੈਪ ਕਿੱਦਾਂ ਹੋ ਗਿਆ, ਹੈਂ ਇੰਨਾ ਚੁੱਪ ਕਿੱਦਾਂ ਸੀ। ਇਸ ਨਾ ਮੇਕ ਐਨੀ ਸੈਂਸ ਮੈਨ, ਦਿਸ ਖਾਲਸਾ ਰਾਜ ਇਸ ਨਾ ਮੇਕ ਐਨੀ ਸੈਂਸ, ਇਟ ਲੁਕਸ ਫੇਕ, ਖਾਲਸਾ ਰਾਜ ਇਸ ਫੇਕ। ਇਹ ਖਾਲਸਾ ਰਾਜ ਸਿੱਧਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਵੱਲ ਜਾਣਾ ਸੀ, ਜੇ ਉਹ ਕੋਲ ਜਾਂਦਾ ਨਾ ਉਹ ਕੋਲ ਜਾਣਾ ਵੀ ਨਹੀਂ ਸੀ, ਉਹਨੇ ਕਦੇ ਜਾਣ ਨਹੀਂ ਦੇਣਾ ਸੀ। ਬਿਲੀਵ ਮੀ, ਜੱਸਾ ਸਿੰਘ ਰਾਮਗੜ੍ਹੀਆ ਹਰ ਖਾਲਸਾ ਰਾਜ ਉਹਨੇ ਜਾਣ ਨਹੀਂ ਦੇਣਾ ਸੀ, ਬਟ ਦ ਥਿੰਗ ਵਿਦ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਹੀ ਡਿਡਨਟ ਬਿਲੀਵ ਇਨ ਹਿਮ, ਬਿਕਾਜ਼ ਗੁਰੂ ਸਾਹਿਬ ਨੇ ਕਦੀ ਕਦੀ ਗੱਲ ਹੀ ਨਹੀਂ ਕਦੀ ਕੀਤੀ ਸੀ। ਲੈਟ ਮੀ ਕਲੀਅਰ ਸਮਥਿੰਗ ਅਬਾਊਟ ਦ ਗੁਰੂ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਖੁਡ ਹੈਵ ਦ ਖਾਲਸਾ ਰਾਜ ਹਿਮਸੈਲਫ, ਵਾਈ ਖੁਡ ਨਹੀਂ, ਵਾਈ ਡਿਡ ਹੀ ਹੈਵ ਇਟ, ਵਾਈ ਗੁਰੂ ਨੇ ਆਪ ਹੀ ਨਹੀਂ ਪਹਿਲਾਂ ਲਿਆ ਖਾਲਸਾ ਰਾਜ, ਇਟ ਡਿਡ ਨਾਟ ਹੈਵ ਇਟ, ਹੀ ਨੋਸ ਤਾਂ ਗੁਰੂ ਸਾਹਿਬ ਨਿਊ ਅਜੇ ਟਾਈਮ ਹੈਗਾ ਉਸ ਖਾਲਸਾ ਰਾਜ ਆਉਂਦਾ ਹੈ ਹੀ ਨਹੀਂ ਸੀ, ਇਹ ਬੰਦਿਆਂ ਦਾ ਬਣਿਆ ਰਾਜ ਆ। ਰਣਜੀਤ ਸਿੰਘ ਦੇ ਟਾਈਮ ਚ ਇਹਨਾਂ ਨੇ ਆਪੇ ਸਿੱਖਾਂ ਨੇ ਮਿਸਲਾਂ ਨੇ ਰਣਜੀਤ ਸਿੰਘ ਨੇ ਵੜ ਕੇ ਆਪੇ ਖਾਲਸਾ ਰਾਜ ਬਣਾਇਆ ਹੈ, ਇਹਨਾਂ ਨੇ ਆਪ ਬਣਾਇਆ ਹੈ, ਇਹ ਕਿਸੇ ਗੁਰੂ ਸਾਹਿਬ ਦਾ ਨਹੀਂ ਹੈ। ਇਸ ਜਿਹੜਾ ਖਾਲਸਾ ਰਾਜ ਕਿਵੇਂ ਬਣਿਆ, ਪ੍ਰੋਬਲਮ ਆਉਂਦਾ ਨਾ ਸੰਗਤ ਵਿੱਚ, ਇਸ ਆਲ ਫੇਕ, ਇਹ ਕੋਈ ਵੀ ਟਰੂਥ ਨਹੀਂ ਹੈ, ਸਾਰਾ ਮੇਡ ਅਪ ਆ, ਉਹ ਕੋਈ ਸੱਚਾਈ ਨਹੀਂ ਹੈ ਉਹਦੇ ਵਿੱਚ। ਤੁਸੀਂ ਕਿੱਦਾਂ ਕਹਿ ਸਕਦੇ ਆ ਉਹ ਖਾਲਸਾ ਰਾਜ ਹੈਗਾ ਜੇ ਗੁਰੂ ਸਾਹਿਬ ਨੇ ਆਪ ਹੀ ਨਹੀਂ ਬਣਾਇਆ। ਦੇਖੋ ਜੀ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਦੀ ਗੱਲ ਕਰਦੇ ਆ, ਪਰ ਗੁਰੂ ਗੋਬਿੰਦ ਸਿੰਘ ਤਾਂ ਆਪ ਹੀ ਨਹੀਂ ਖਾਲਸਾ ਰਾਜ ਲਿਆ, ਫਿਰ ਲੋਕੀ ਕਿੱਦਾਂ ਕਹੀ ਜਾਂਦੇ ਆ, ਕਹਿੰਦੇ ਗੁਰੂ ਗੋਬਿੰਦ, ਕਹਿੰਦੇ ਗੁਰੂ ਗੋਬਿੰਦ ਸਿੰਘ ਵੱਲੋਂ ਇਹ ਖਾਲਸਾ ਰਾਜ ਆਇਆ, ਕਹਿੰਦਾ ਨੋ ਦੈਟਸ ਨੋਨਸੈਂਸ, ਥਿੰਕ ਅਬਾਊਟ ਇਟ, ਗੁਰੂ ਸਾਹਿਬ ਨੇ ਕਦੀ ਦੱਸਿਆ ਹੀ ਨਹੀਂ ਕਦੋਂ ਆਉਣਾ, ਯੂ ਡੋਂਟ ਨੋ ਵੈਨ ਇਟਸ ਗੋਇੰਗ ਟੂ ਕਮ, ਨਹੀਂ ਕਿਸੇ ਨੂੰ ਨਹੀਂ ਪਤਾ, ਨਹੀਂ ਕਿਸੇ ਨੂੰ ਨਹੀਂ ਪਤਾ ਹੈ, ਕਿਸੇ ਨੂੰ ਕਦੀ ਨਹੀਂ ਪਤਾ ਉਹ ਖਾਲਸਾ ਰਾਜ ਕਦੋਂ ਆਉਣਾ, ਉਹ ਹਜੇ ਵੀ ਨਹੀਂ ਆਇਆ, ਉਹ 2020 ਚ ਵੀ ਨਹੀਂ ਆਇਆ, ਨੋ ਵੀ ਡੋਂਟ ਨੋ 2020 ਐਂਡ ਬਿਯੋਂਡ ਕਦੋਂ ਆਊਗਾ, ਇਹ ਆਉਣਾ ਆ ਜ਼ਰੂਰ ਆਊਗਾ। ਜਦੋਂ ਸੋਚੋ ਦੋਵੇਂ ਖਾਲਸਾ ਰਾਜ ਕੀ ਹੋਇਆ, ਧਿਆਨ ਨਾਲ ਸੋਚੋ, ਜਾਂ ਬੰਦਾ ਸਿੰਘ ਬਹਾਦਰ ਆਇਆ ਉਹ ਸ਼ਹੀਦ ਹੋ ਗਿਆ ਸੀ, ਖਾਲਸਾ ਰਾਜ ਚੜ ਗਿਆ ਸੀ, ਉਹ ਚੜ ਕੇ ਲੱਗਿਆ, ਤੁਸੀਂ ਗੁਰੂ ਦੇ ਖਾਲਸੇ ਨੂੰ ਕਮਜ਼ੋਰ ਸਮਝਦੇ ਆ, ਉਹ ਖਾਲਸਾ ਦਾ ਉੱਤੇ ਤਸਵੀਰ ਹੋ ਜੂਗਾ, ਇਹ ਕੋਈ ਗੱਲ ਨਹੀਂ ਬਣੀ ਕੋਈ। ਫਿਰ ਉਹਦੇ ਬਾਅਦ ਰਣਜੀਤ ਸਿੰਘ, ਮਹਾਰਾਜ ਰਣਜੀਤ ਸਿੰਘ ਜੀ ਨੂੰ ਕਹਿੰਦੇ ਆ, ਆਹ ਬੰਦਾ ਜਿਹੜਾ ਸੀ ਨਾ, ਜਿਹੜੇ ਅਫਗਾਨੀ ਨਹੀਂ ਹੁੰਦੇ ਸੀ, ਉਹਨਾਂ ਨੂੰ ਸ਼ਰਾਬ ਤਾਂ ਮੀਟ ਕਰਾਉਂਦਾ ਸੀ ਬੰਦਾ, ਹੈਨਾ, ਆਪ 20 ਤੀਵੀਆਂ ਨਾਲ ਵਿਆਹ ਕਰਾਇਆ ਸੀ, ਸਿੱਖ ਹਿੰਦੂ ਮੁਸਲਿਮ, ਐਂਡ ਕਿੰਨੇ ਲੁਚਪਣੇ ਕੀਤੇ ਵਾਲੇ, ਏਦਾਂ ਬੰਦਾ ਖਾਲਸਾ ਚਲਾਊਗਾ, ਸੱਚੀ ਪਾਤਸ਼ਾਹ ਇਹ ਕੀ ਸੋਚੀ ਅੰਦੇ ਬੰਦੇ, ਠੀਕ ਆ 40 ਸਾਲ ਉਹਨੇ ਰਾਜ ਕੀਤਾ ਆ, ਪਰ ਉਹਦਾ ਖਾਲਸਾ ਰਾਜ ਕਾਨਸੈਪਟ ਤਾਂ ਫੇਕ ਆ ਸਾਰਾ, ਕੁਛ ਨਹੀਂ ਰਿਹਾ, ਇਸ ਬੰਦਿਆਂ ਨੇ ਵੀ ਨਾ ਪੁੱਠੇ ਕੜਕੜ ਕੰਮ
ਆਪਣੀ ਸੱਸ ਨਾਲ ਲੜਦਾ ਹੁੰਦਾ ਸੀ ਬੰਦਾ, ਇਹਦੀ ਉਹਨਾਂ ਵੀ ਨਹੀਂ ਮੰਨਦੀ ਸੀ। ਐਂਡ ਜਿਹੜੇ ਹੁੰਦੇ ਸੀ ਨਾ ਡੋਗੜੇ, ਡੋਗੜੇ ਜਿਹੜੇ ਡੋਗੜੇ ਤਾਂ ਸ਼ੇਤਾਨ ਨਹੀਂ ਕਰ ਦਿੰਦੇ ਸੀ, ਡੋਗੜੇ ਗੁੜੇ ਨੂੰ ਮਿਲੇ ਸੀ ਹਨਾ, ਉਹਨੇ ਤਾਂ ਰਾਜ ਖਤਮ ਕਰਤਾ। ਨਾਲੇ ਰਣਜੀਤ ਸਿੰਘ ਨੂੰ ਸਭ ਕੁਝ ਪਤਾ ਸੀ, ਉਹ ਡੋਗੜੇ ਕਰਦਾ ਸੀ, ਇਹਨੂੰ ਰੋਕਦਾ ਕਿਉਂ ਨਹੀਂ ਸੀ ਇਹਨਾਂ ਨੂੰ, ਡਰਦਾ ਸੀ ਕਿਉਂਕਿ ਡੋਗੜੇ ਤਾਂ ਗੋੜੇ ਇਕੱਠੇ ਸੀ, ਉਹਨਾਂ ਦੀ ਤਾਕਤ ਬਹੁਤ ਵੱਡੀ ਸੀ, ਇਹ ਡਰਦਾ ਸੀ। ਪਤਾ ਨਹੀਂ ਏਦਾਂ ਦੇ ਬੰਦੇ ਨੂੰ ਕਿਹਨੂੰ ਬਿਠਾ ਤਾ। ਪਰ ਜਿਹੜਾ ਸਾਡਾ ਬੰਦਾ ਸੀ ਨਾ ਮਹਾਰਾਜ, ਮਹਾਰਾਜਾ ਜੱਸਾ ਸਿੰਘ ਰੰਗੜਿਆ, ਉਹ ਡਰਦਾ ਨਹੀਂ ਸੀ, ਉਹ ਬਿਲਕੁਲ ਡਰਦਾ ਸੀ। ਇਹ ਮਹਾਰਾਜ ਰਣਜੀਤ ਸਿੰਘ ਚ ਵੀ ਖਾਸ ਰਾਜ ਗਾਇਬ ਹੋ ਗਿਆ ਸੀ, ਬੰਦਾ ਸਿੰਘ ਬਹਾਦਰ ਚ ਵੀ ਗਾਇਬ, ਮਹਾਰਾਜ ਰਣਜੀਤ ਸਿੰਘ ਚ ਗਾਇਬ। ਇਹ ਕੀ ਏਦਾਂ ਕਿੱਦਾਂ ਹੋ ਜਾਂਦਾ ਸੀ, ਏਦਾਂ ਕਿੱਦਾਂ ਹੋ ਗਿਆ? ਯੂ ਕੈਨ ਟੈਲ ਦਿਸ ਖਾਲਸਾ ਰਾਜ ਇਜ਼ ਮੇਡ ਅਪ, ਇਟਸ ਮੇਡ ਅਪ। ਗੁਰੂ ਗੋਬਿੰਦ ਸਿੰਘ ਦਾ ਖਾਲਸਾ ਰਾਜ ਕਦੇ ਨਹੀਂ ਜਾ ਸਕਦਾ। ਤੁਸੀਂ ਤੋਹੀਨ ਕਰਦੇ ਗੁਰੂ ਸਾਹਿਬ ਦੀ, ਇੱਦਾਂ ਕਹਿ ਕੇ ਇਹ ਖਾਲਸਾ ਰਾਜ ਬੰਦਾ ਸਿੰਘ ਬਹਾਦਰ ਨੇ ਬਣਾਇਆ, ਐਂਡ ਮਹਾਰਾਜ ਰਣਜੀਤ ਸਿੰਘ ਨੇ ਆਪ ਬਣਾਇਆ ਹੈ, ਇਹ ਗੁਰੂ ਸਾਹਿਬ ਵੱਲੋਂ ਨਹੀਂ ਬਣਿਆ, ਨਹੀਂ ਬਣਿਆ। ਕਿਉਂਕਿ ਜੇ ਗੁਰੂ ਸਾਹਿਬ ਵੱਲੋਂ ਸੱਚੀ ਬਣਿਆ ਹੁੰਦਾ ਨਾ, ਪਹਿਲਾਂ ਗੁਰੂ ਸਾਹਿਬ ਨੇ ਆਪ ਲੈਣਾ ਸੀ ਇਹ ਖਾਲਸਾ ਰਾਜ, ਤੁਹਾਨੂੰ ਪਤਾ ਨਹੀਂ ਕਿੰਨੇ ਸਾਲ ਚੱਲਣਾ ਸੀ, ਫਿਰ ਤਾਂ ਪਤਾ ਨਹੀਂ ਕੀ ਕੀ ਹੋਣਾ ਆਪਣਾ ਸੀ। ਜੇ ਗੁਰੂ ਸਾਹਿਬ ਕੋਲ ਖਾਲਸਾ ਰਾਜ ਰਹਿੰਦਾ ਨਾ, ਫਿਰ ਪਤਾ ਨਹੀਂ ਕੀ ਹੋ ਜਾਣਾ ਸੀ, ਵੱਡੇ ਕੰਮ ਹੋਣੇ ਸੀ, ਫਿਰ ਤਾਂ ਨਾ ਕਾ ਵਿੱਚ ਹੋਣਾ ਸੀ। ਕੀ ਪਤਾ ਸਟ੍ਰੇਟ ਫੋਰਵਰਡ ਖਾਲਸਾ ਰਾਜ ਮਹਾਰਾਜ ਜੱਸਾ ਸਿੰਘ ਰੰਗੜ ਕੇ ਚੱਲ ਜਾਂਦਾ, ਕੀ ਪਤਾ ਬੰਦਾ ਸਿੰਘ ਬਾਦ ਨਾ ਜਾਂਦਾ ਹੈ, ਫਿਰ ਨਹੀਂ ਜਾ, ਮੇਰੇ ਖਿਆਲ ਨਹੀਂ ਜਾਣਾ ਸੀ ਕੋਈ, ਆਈ ਡੋਂਟ ਥਿੰਕ ਸੋ। ਕਿਉਂਕਿ ਇਹਨੂੰ ਸਿਰਫ ਉਸੇ ਮਿਸ਼ਨ ਨੇ ਚੂਜ਼ ਕੀਤਾ ਸੀ ਬਦਲਾ ਸਾਹਿਬਜ਼ਾਦ ਲੈਣ ਨੂੰ, ਨਹੀਂ ਵੀ ਹੀ ਵਾਜ਼ ਜਸਟ ਮੇਡ ਫਾਰ ਦੈਮ, ਹੁਣ ਜੱਸਾ ਸਿੰਘ ਰੰਗੜ ਬੁਲਾ ਦੇ ਖਾਲਸਾ ਰਾਜ ਸੀ, ਉਹ ਕੋ ਕਦੇ ਨਹੀਂ ਜਾਣਾ ਸੀ। That's the Khalsa Raj covered. And the next part was 21 Mountain Kings and one Mughal King. Okay? Right. Jere Bhai Tare de Raja Indra si na? Jere na Guru Har Gobind time si Gwale Kiler chyo Katte si jere The 52 kings which were released, the mountain kings, ਉਹਨਾਂ ਦੇ ਇਹ ਮੁੰਡੇ ਸੀ ਜਿਹੜੇ ਗੁਰੂ ਸਾਹਿਬ ਨਾਲ ਲੜਦੇ ਸੀ। ਇਹ ਜਿਹੜੇ ਬਾਈਤਾ ਦੇ ਰਾਜੇ, ਇਹ ਸਾਡੇ ਬੁੜੇ ਸੀ। ਇਹ 22 ਮਾਊਂਟੇਨ ਕਿੰਗਸ ਹਿੰਦੂ ਕਿੰਗਸ, ਇਹ ਹਿੰਦੂਆਂ ਦੇ ਕਿੰਗਸ ਆ, ਇਹ ਬਹੁਤ ਬੁੜੇ ਸੀ, ਇਹ ਗੁਰੂ ਸਾਹਿਬ ਨਾਲ ਲੜੀ ਜਾਂਦੇ ਸੀ, ਬਹੁਤ ਲੜੇ, ਬਾਰ ਬਾਰ ਲੜਦੇ ਸੀ ਗੁਰੂ ਸਾਹਿਬ ਨਾਲ, ਹੜਦੇ ਨਹੀਂ ਸੀ। ਗੁਰੂ ਸਾਹਿਬ ਦੇ ਜਦ ਹੈਗੇ ਸੀ ਉਹਨਾਂ ਨੇ ਚਾਰ ਪਹਾੜੀ ਰਾਜ ਖਤਮ ਕਰਤੇ ਸੀ, ਇੱਕ ਹੰਡੋੜੀਆ ਰਾਜਾ ਸੀ ਉਹਨੂੰ ਵੀ ਗੁਰੂ ਸਾਹਿਬ ਨੇ ਖਤਮ ਕਰਤਾ ਸੀ। ਗੁਰੂ ਸਾਹਿਬ ਦੇ ਬਸ ਚ ਹੁੰਦਾ ਨਾ ਜੇ ਕੋਈ ਮੋੜ ਹੁੰਦਾ ਸਮਾਂ, ਉਹਨੇ ਸਾਰੇ ਮਾਰ ਦੇਣੇ ਸੀ, ਪਰ ਸਮਾਂ ਬਹੁਤ ਥੋੜਾ ਸੀ ਗੁਰੂ ਸਾਹਿਬ ਕੋਲ, ਤਾਂ ਕਰਕੇ ਸਾਰੇ ਗੁਰੂ ਸਾਹਿਬ ਕੋਲ ਨਹੀਂ ਮਾਰ ਸਕੇ ਸੀ, ਨਹੀਂ ਤਾਂ ਗੁਰੂ ਸਾਹਿਬ ਨੇ ਕਲ ਕਲ ਕਰਕੇ ਮਾਰ ਦੇਣੇ ਸਾਰੇ, ਬਚਣਾ ਕੋਈ ਨਹੀਂ ਸੁਣਾ ਚੋ, ਬਿਕੋਜ਼ ਉਹ ਬੁੜੇ ਸੀ। ਐਂਡ ਇਹ ਜਿਹੜੇ ਬਾਹਿਤਾ ਦੇ ਰਾਜੇ ਸੀ ਨਾ, ਸੋ ਦੀਸ 22 ਕਿੰਗਸ ਵਰ ਜੁਆਇੰਡ ਵਿਦ ਵਨ ਮੁਗਲ ਕਿੰਗ ਵਜ਼ੀਰ ਖਾਨ, ਇਹੀ ਸੀ, ਇਹ ਵਜ਼ੀਰ ਖਾਨ ਮਿਲਿਆ ਸੀ। ਵਜ਼ੀਰ ਖਾਨ ਤਾਂ ਐਵੇਂ ਹੀ ਸੀ, ਇੱਕ ਮੁਗਲ ਕਿੰਗ ਨੇ ਕੀ ਕਰਨਾ ਸੀ ਗੁਰੂ ਸਾਹਿਬ ਦਾ, ਇਹ ਵਜ਼ੀਰ ਖਾਨ ਵਾਸ ਓਨਲੀ ਪਾਵਰਫੁਲ ਬਿਕੋਜ਼ ਹੀ ਹੈਡ ਦੀਸ 22 ਮਾਊਂਟੇਨ ਕਿੰਗਸ, ਦੈਟਸ ਓਨਲੀ ਵਾਸ। You probably hear Kanda, they were saying that 1 million soldiers see. The 1 million soldiers bande kata see. Because in total, there's 23 kings, isn't there? 22 mountain kings, one Mughal king. Can you see what's going on? There were 23 kings fighting the Guru Sahib. Look at that. If you just look at one more thing, which was Wazir Khan,
ਗੁਰੂ ਸਾਹਿਬ ਤੁਹਾਨੂੰ ਤੇ ਚੇਤ ਕਰਨਾ ਸੀ, ਉਹਨੂੰ ਫਿਰ ਕਰਨਾ ਸੀ ਤੇ ਹੁਣ ਤੇਈ ਰਾਜੇ ਨਾਲ ਲੜਾਈ ਸੀ, ਇੱਕ ਲੜਾਈ ਇੱਕ ਦਿਨ ਦੀ ਤਾਂ ਨੀ ਮੁੱਕਣ ਵਾਲੀ ਸੀ ਨਾ, ਹੁਣ ਐਡੀ ਵੱਡੀ ਫੌਜ ਸੀ ਆ, ਤੇਈ ਰਾਜੇ ਦੀ ਕਿੰਨੀ ਫੌਜ ਵੱਡੀ ਹੋ ਗਈ, ਉਹ ਤਾਂ ਮਿਲੀ ਮਿਲੀ ਸੀ ਹਨਾ, ਬਹੁਤ ਜ਼ਿਆਦਾ ਵੱਡੀ ਸੀ। ਗੁਰੂ ਸਾਹਿਬ ਨੇ ਆਪਣੀ ਲਾਈਫ ਦੇ ਵਿੱਚ ਚਾਰ ਪੰਜ ਰਾਜੇ ਖਤਮ ਕੀਤੇ ਸੀ। ਹੁਣ ਤੁਸੀਂ ਦੇਖੋ ਬੰਦਾ ਸਿੰਘ ਬਹਾਦਰ, ਬਾਬਾ ਦੀਪ ਸਿੰਘ, ਠੀਕ ਹੈ, ਜੱਸਾ ਸਿੰਘ ਆਲੂਵਾਲੀਆ, ਹਰੀ ਸਿੰਘ ਭੰਗੀ ਸਰਦਾਰ, ਕਨ੍ਹਈਏ ਸ਼ੁਕਰ ਚੱਕੀਏ, ਕਿਆ ਕਰਦੇ ਸੀ ਇਹ ਸਾਰੇ ਬੰਦੇ? ਪਹਾੜੀ ਰਾਜ ਕੋਲ ਡਰਦੇ ਸੀ, ਸਾਰੇ ਡਰਦੇ ਸੀ, ਇਹਨਾਂ ਕਿਸੇ ਨੇ ਵੀ ਭਾਗ ਨਹੀਂ ਲਿਆ ਉਹਨਾਂ ਨੂੰ ਫੜਨ ਦਾ, ਪਹਾੜੀ ਰਾਜ ਦਾ, ਪਹਾੜੀ ਰਾਜ ਸਾਰੇ ਖਤਮ ਥੋੜੀ ਹੋਏ ਸੀ, ਕਿਸੇ ਨੇ ਭਾਗ ਨਹੀਂ ਲਿਆ, ਇੰਨੇ ਸਿਲੀ ਸੀ ਬਾਕੀ। ਚੱਲ ਬੰਦਾ ਸਿੰਘ ਬਾਹ ਦਿੱਤਾ, ਬਾਬਾ ਦੀਪ ਸਿੰਘ ਨੂੰ ਤਾਂ ਨਹੀਂ ਸੀ ਸਿਲੀ ਕਹਿ ਸਕਦੇ ਨਾ, ਉਹਨਾਂ ਦਾ ਉਹ ਆਪਣੇ ਮਹਾਨ ਕੰਮ ਕਰਦੇ ਸੀ, ਸੱਚੇ ਮਾਨਦਾਰ ਬੰਦੇ ਸੀ, ਪਰ ਆਹ ਝੂਠੇ ਬੰਦੇ ਜੱਸਾ ਸਿੰਘ ਆਲੂਵਾਲੀਆ ਮੁੜ ਗਏ, ਹਰੀ ਸਿੰਘ ਭੰਗੀ ਸਰਦਾਰ, ਕਨ੍ਹਈਏ ਸ਼ੁਕਰ ਚੱਕੀਏ, ਸਾਰੇ ਖੋੜੇ ਸੀ ਬੰਦੇ, ਇਹੀ ਖਿਲਾਫ ਸੀ ਰਾਮਗੜੀ ਦੇ ਬੰਦੇ। ਰਾਮਗੜੀ ਇਹਨਾਂ ਕੋਲ ਕਦੇ ਡਰਦਾ ਨਹੀਂ ਸੀ, ਇਹਨਾਂ ਬੰਦਿਆਂ ਕੋਲ ਇਹਨਾਂ ਨਾਲ ਲੜਦਾ ਰਹਿੰਦਾ ਸੀ। ਇਹ ਸਾਰੇ ਸਾਰੇ ਮਿਸਲਾਂ ਵਾਲੇ ਇਹ ਬੁੜੇ ਸੀ, ਕੋਈ ਵੀ ਨਹੀਂ ਚਾਹਦਾ ਸੀ ਇਹਨਾਂ ਚੋਂ, ਆਪਣੇ ਸਿੰਘ ਸਰਦਾਰ ਨਾਲ ਰਹਿੰਦੇ ਸੀ, ਚਲੋ ਮਾੜਾ ਜੱਸਾ ਸਿੰਘ ਰਾਮਗੜੀਆ ਸੀ, ਪਾਣੀ ਰਾਜ ਕੋਈ ਲੜ ਨਹੀਂ ਹੋਇਆ, ਕਿਸੇ ਕਾੜੇ ਦਾ ਨਹੀਂ ਸੀ। ਜਿਹੜਾ ਮਾੜਾ ਜੱਸਾ ਸਿੰਘ ਰਾਮਗੜੀਆ ਸੀ ਨਾ, ਜਿਹੜੇ ਬਾਕੀ ਪਹਾੜੀ ਰਾਜ ਰਹਿੰਦੇ ਸੀ, ਉਹਨਾਂ ਨੇ ਦੇਖਿਆ ਸੀ ਇਹ ਕਿੱਦਾਂ ਲੜਦਾ ਸੀ, ਇਹਦੀ ਤੇਗ ਦੇਖੀ ਸੀ ਕਿੱਦਾਂ ਵੱਜਦੀ ਸੀ, ਊਸ਼ੂ ਮਹਾਰਾਜ ਜੱਸਾ ਸਿੰਘ ਰਾਮਗੜੀ ਦਾ ਉਹਨਾਂ ਨੇ ਬਹੁਤ ਜੋਸ਼ ਦੇਖਿਆ। ਜਿਹੜੇ ਪਹਾੜੀ ਰਾਜੇ ਜਿਹੜੇ ਸੀ ਉਹ ਚੰਗੀਆਂ ਉਹ ਦੇਖਦੇ ਸੀ ਕਹਿੰਦਾ ਕਿੱਦਾਂ ਲੜੀ ਜਾਂਦਾ, ਉਹ ਪਹਾੜੀ ਰਾਜੇ ਇਹ ਬਹੁਤ ਡਰਨ ਜਿਹਾ ਲੱਭੇ, ਕਹਿੰਦਾ ਮਾੜਾ ਗਿਆ ਭਰਾਵਾ, ਕਹਿੰਦਾ ਇਹਦਾ ਸਾਨੂੰ ਖਤਮ ਕਰ ਦੇਣਾ, ਕਹਿੰਦਾ ਇਹ ਤਾਂ ਬਹੁਤ ਖਤਰਨਾਕ ਲੱਗਦਾ, ਕਹਿੰਦਾ ਇਹਦਾ ਸਾਨੂੰ ਜਿੰਦਾ ਨਹੀਂ ਛੱਡਣਾ। ਕਿਉਂਕਿ ਜਿਹੜਾ ਇਹਦਾ ਮੁੰਡਾ ਸੀ ਨਾ ਜੋਤ ਸਿੰਘ ਰਾਮਗੜੀਆ, ਉਹ ਪ੍ਰੋਮੀਨੈਂਟ ਸੀ ਲੀਡਰ ਸੀ, ਯਾਨੀ ਇਹਦੇ ਸਾਰੇ ਭਰਾ ਜੱਸਾ ਸਿੰਘ ਰਾਮਗੜੀਆ ਉਹ ਵੀ ਸਾਰੇ ਪ੍ਰੋਮੀਨੈਂਟ ਸੀ ਲੀਡਰ, ਸਾਰੇ ਬਹੁਤ ਤਾਕਤਵਰ ਯੋਧੇ ਸੀ। ਇਹਦਾ ਮੁੰਡਾ ਤਾਂ ਇਹਦੇ ਆਪਣੇ ਭਰਾ ਜਿਹੜੇ ਉਹੀ ਲੜਦੇ ਸੀ, ਇਹ ਬਾਕੀ ਤਾਂ ਜਨਰਲ ਕਿਸੇ ਕੰਮ ਦੇ ਨਹੀਂ ਸੀ, ਸਾਰੇ ਪੱਕੇ ਸਦਾਈ ਸੀ, ਸਾਰੇ ਕਿਸੇ ਕਰਦੇ ਨਹੀਂ ਸੀ, ਆਪਣੇ ਬੰਦਿਆਂ ਨਾਲ ਲੜੀ ਜਾਂਦੇ ਸੀ, ਸਾਰੇ ਬੜੇ ਬੇਵਕੂਫ ਸੀ। ਜਦ ਮਾੜਾ ਜਿਹਾ ਲੜਾਈ ਦੇ ਵਿੱਚ ਆ ਗਿਆ ਨਾ, ਜਦ ਪਹਾੜੀ ਰਾਜੇ ਨਾਲ ਇਹਨਾਂ ਸਾਹਮਣਾ ਹੋਇਆ, ਲੜਾਈ ਦਾ ਸ਼ੁਰੂ ਹੋਣਾ ਪਿਆ, ਉਹ ਕੋ ਬਹੁਤ ਡਰਨ ਆਪੇ, ਜਦ ਫਿਊ ਪਹਾੜੀ ਰਾਜੇ ਨਾਲ ਲੜਨ ਲੱਗੇ ਨਾ, ਉਹ ਜਦ ਹੜਨ ਆਪੇ, ਉਹ ਬਾਕੀ ਬਹੁਤ ਡਰਨ ਆਪੇ ਸੀ, ਕਹਿੰਦਾ ਇਹ ਤਾਂ ਮਰਦਾ ਹੀ ਨਹੀਂ, ਕਹਿੰਦਾ ਕਹਿੰਦਾ ਇੱਕੋ ਹੀ ਬਹੁਤ ਤਕੜਾ ਹੈ ਨਾ ਬੰਦਾ ਹੈ, ਕਹਿੰਦਾ ਇਹਦਾ ਆਪਣਾ ਹੀ ਮੁੰਡਾ, ਇਹਦੇ ਭਰਾ ਬਹੁਤ ਤਕੜਾ, ਕਹਿੰਦਾ ਤਾਂ ਸਾਨੂੰ ਮਾਰ ਦੇਣਾ, ਦੇ ਆਰ ਰੇਸ ਕਿਹੜਾ ਮਹਾਰਾਜ ਜੱਸਾ ਸਿੰਘ ਰਾਮਗੜੀਆ, ਕਹਿੰਦਾ ਦਿਸ ਮੈਨ ਵਿਲ ਕਿਲ ਅਸ ਵਿਦ ਹਿਸ ਸਨ ਐਂਡ ਹਿਸ ਬ੍ਰਦਰਸ ਐਸ ਹੀ ਵਾਸ ਫਾਈਟਿੰਗ ਦਮ ਫਾਈਟਿੰਗ ਦਮ, ਜਿਹੜੇ ਬਾਕੀ ਪਹਾੜੀ ਰਾਜ ਸੀ ਨਾ, ਦ ਰੈਸਟ ਆਫ ਦ ਮਾਊਂਟੇਨ ਕਿੰਗਸ ਦੇ ਵਾਸ ਸਕੇਅਰਡ, ਡਰਨਾ ਪਏ, ਉਹਨੇ ਕੀਤਾ ਆਪਣੀ ਤਲਵਾਰਾਂ ਸਿੱਟੀ ਸੀ ਉਹਨਾਂ ਨੇ, ਤਲਵਾਰਾਂ ਸਿੱਟਦੇ ਸੀ ਉਹਨਾਂ ਨੇ ਨਾ, ਮਹਾਰਾਜਾ ਜੱਸਾ ਸਿੰਘ ਰਾਮਗੜੀ ਨੇ ਸਾਰੇ ਕਾਬੂ ਕਰ ਲਏ ਸੀ, ਗ੍ਰਿਫਤਾਰ ਹੋ ਗਏ ਸਾਰੇ, ਹੀ ਕੈਪਚਰਡ ਆਲ ਆਫ ਦੀਸ ਮਾਊਂਟੇਨ ਕਿੰਗਸ। ਬਹੁਤ ਵੱਡੀ ਗੱਲ ਸੀ ਇਹ, ਬਹੁਤ ਬੜੀ ਗੱਲ ਹੈ ਇਹ, ਬਾਕੀ ਜਨੈਲ ਜਿਹੜੇ ਜੱਸਾ ਸਿੰਘ ਆਲੂਵਾਲੇ ਵਰਗੇ, ਹਰੀ ਸਿੰਘ ਭੰਗੀ ਸਰਦਾਰ, ਕਨ੍ਹਈਏ ਸ਼ੁਕਰ ਚੱਕੀਆ, ਤਾਂ ਕਿਸੇ ਕਰਦੇ ਨਹੀਂ ਸੀ, ਆਪਣੇ ਨੂੰ ਬਹੁਤ ਵੱਡੇ ਵੱਡੇ ਜਨੈਲ ਸਮਝਦੇ ਸੀ, ਇੰਨਾ ਕੰਮ ਨਹੀਂ ਕਰ ਸਕੇ,
ਇੱਕ ਪਹਾੜੀ ਰਾਜੇ ਨਾਲ ਨਹੀਂ ਲੜ ਸਕਿਆ, ਇੰਨੇ ਕਾਰ ਕਾਰਤਾ ਦਿਖਾਈ ਦੇਣਾ। ਉਹ ਮਾਂ ਜੱਸਾ ਸਿੰਘ ਰਾਮਗੜ੍ਹੀਆ, ਉਹ ਕਹਿੰਦਾ ਮਾਂ ਨਹੀਂ ਡਰਦਾ, ਕਹਿੰਦਾ ਮਾਤਾ ਨੂੰ ਖਲੋ ਕੇ ਡੋ। ਇਹਨੂੰ ਮਾਂ ਜੱਸਾ ਸਿੰਘ ਰਾਮਗੜ੍ਹੀਆ ਇਹਨਾਂ ਕੋਲ ਨਹੀਂ ਡਰਦਾ ਸੀ, ਬਲੀਵ ਇਹਨਾਂ ਕੋਲ ਨਹੀਂ ਡਰਦਾ ਸੀ। ਹੀ ਵਾਜ ਨੈਵਰ ਐਵਰ ਸਕੇਡ ਆਫ ਅ ਵਿਲਨ ਆਫ ਅ ਬੈਡ ਪਰਸਨ। ਹੀ ਫਾਈਟਿਡ ਦ ਮਾਊਂਟੇਨ ਕਿੰਗਸ, ਹੀ ਕੈਪਚਰਡ ਦੈਮ, ਹੀ ਫਾਈਟ ਦ ਮੁਗਲ ਆਰਮੀਜ਼, ਦ ਅਫਗਾਨੀਸ ਐਸ ਵੀ ਸੇ, ਹੀ ਟੂ ਡਿਫੀਟ ਦੈਮ ਐਂਡ ਹੀ ਫਾਈਟਿਡ ਦਿਸ ਫੋਰ ਮਿਸਿਸ ਐਸ ਵੈਲ। ਹੀ ਵਾਜ਼ ਨਾਟ ਸਕੇਡ ਆਫ ਦੈਮ ਆਲ, ਇਹਨਾਂ ਕੋਲ ਨਹੀਂ ਡਰਦਾ ਸੀ। ਇੰਨੇ ਬੰਦਿਆਂ ਨਾਲ ਲੜ ਲੜ ਕੇ ਨਾ ਇਹ ਬੰਦਾ ਕਦੀ ਮਰ ਨਹੀਂ ਸਕਿਆ ਇਹਨਾਂ ਕੋਲ, ਇੰਨੇ ਡਿਫਰੈਂਟ ਬੰਦਿਆਂ ਨਾਲ ਲੜਿਆ ਇੱਕੋ ਬੰਦਾ। ਯੂ ਗੋਟ ਥਿੰਕ ਹਾਊ ਪਾਵਰਫੁਲ ਇਸ ਮੈਨ ਮਸਟ ਬੀ। ਇਹਨੇ ਇਹ ਚੀਜ਼ ਮੈਂ ਦੱਸਣੀ ਸੀ। ਤਾਂ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਹਾੜੀ ਰਾਜਿਆਂ ਨਾਲ ਲੜੇ, ਐਂਡ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਵੀ ਲੜਿਆ, ਇਹ ਸਾਰੇ ਕਾਬੂ ਕਰ ਲਏ ਸੀ। ਇਹਨੂੰ ਸੀ ਦੋਨੇ ਖੂਬੀਆਂ ਸੀ ਸਾਡੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਵਿੱਚ, ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ। ਉਹ ਖੂਬੀ ਕੀ ਸੀ? ਦੋਨਾਂ ਚ ਇਹੀ ਕੰਸੈਪਟ ਸੀ, ਉਹ ਖਾਲਸਾ ਰਾਜ ਦੀ ਕਦੀ ਕਦੀ ਗੱਲ ਨਹੀਂ ਕਦੀ ਕੀਤੀ ਇਹਨਾਂ ਨੇ, ਕੋਈ ਖਾਲਸਾ ਰਾਜ ਕਦੀ ਹੈ ਹੀ ਨਹੀਂ ਸੀ। ਓਕੇ, ਐਂਡ ਪਹਾੜੀ ਰਾਜਾ ਦੀ ਗੱਲ ਸੇਮ ਕੰਸੈਪਟ ਆ, ਹੈਨਾ? ਖਾਲਸਾ ਰਾਜ ਐਂਡ ਮਾਊਂਟੇਨ ਕਿੰਗਸ, ਉਹੀ ਕੰਸੈਪਟ ਸੀ, ਉਹੀ ਜੋ ਗੁਰੂ ਸਾਹਿਬ ਦੀ ਚੀਜ਼ਾਂ ਸੀ ਉਹੀ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਕਰਦਾ ਸੀ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਵਾਸ ਫੋਲੋਇੰਗ ਦ ਫੁੱਟ ਸਟੈਪਸ ਆਫ ਗੁਰੂ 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 ਗੋਬਿੰਦ ਸਿੰਘ ਜੀ। ਦੈਟਸ ਵਾਟ ਹੀ ਵਾਸ, ਦੈਟਸ ਵਾਟ ਵਾਸ ਹੈਪਨਿੰਗ। ਇਹ ਬਹੁਤ ਵੱਡੀ ਗੱਲ ਹੈ, ਦੇਖੋ ਦੱਸਦਾ ਨਹੀਂ। ਜਿਹੜਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਗੁਰੂ ਗੋਬਿੰਦ ਸਿੰਘ ਦੇ ਸਾਰੇ ਗੱਲਾਂ ਦੇ ਉੱਤੇ ਤੁਰਿਆ ਸੀ, ਆਪਣੀ ਗੱਲ ਕੋਈ ਨਹੀਂ ਕਰਦਾ ਸੀ, ਨਹੀਂ ਸਾਰੇ ਗੁਰੂ ਸਾਹਿਬ ਦੀ ਸੀ ਗੱਲਾਂ। ਖਾਲਸਾ ਰਾਜ ਦਾ ਪਹਾੜੀ ਰਾਜਾ ਦੀ ਗੱਲਾਂ ਇਹ ਤਾਂ ਗੁਰੂ ਸਾਹਿਬ ਦੇ ਵੱਲੋਂ ਸੀ, ਉਹੀ ਕੰਮ ਸਾਡੇ ਮਹਾਰਾਜਾ ਨੇ ਕੀਤਾ ਜਾਂ ਦੱਸਿਆ ਜਾ ਮਰਿਆ ਸੀ। ਇਹ ਵੱਡੀ ਗੱਲ ਹੈ, ਬਹੁਤੇ ਬੰਦੇ ਨੇ ਗੱਲਾਂ ਪਤਾ ਨਹੀਂ ਆ, ਪਰ ਇੱਦਾਂ ਹੀ ਆ, ਇਹਨੇ ਬੜੇ ਬੜੇ ਕੰਮ ਕੀਤੇ ਵਾ, ਇਹ ਕਦੇ ਵੀ ਇਗਨੋਰ ਕਰਨ ਵਾਲਾ ਨਹੀਂ। ਪਰ ਮੇਰੇ ਖਿਆਲ ਨਾਲ ਨਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਕਦੇ ਕਿਸੇ ਕੋਲ ਡਰਦਾ ਹੀ ਨਹੀਂ ਸੀ, ਉਹ ਵੱਡੀ ਵੱਡੀ ਫੌਜਾਂ ਨਾਲ ਲੜਦਾ ਸੀ, ਵੱਡੀ ਵੱਡੀ ਫੌਜਾਂ ਲੜ ਕੇ ਉਹਨਾਂ ਨੂੰ ਚੇਤ ਕਰ ਦਿੰਦਾ ਸੀ। ਇਹ ਬਹੁਤੇ ਬੰਦੇ ਗੱਲਾਂ ਦੱਸਦੇ ਨਿਕਲਣਾ ਹੈ, ਪਰ ਇੱਦਾਂ ਹੀ ਇਹ ਸਟੋਰੀ ਇੱਦਾਂ ਹੀ ਹੈ। ਓਕੇ, ਇੱਦਾਂ ਕੰਪਲੀਟ ਹੋਈ ਸੀ, ਨਹੀਂ ਤਾਂ ਪਹਾੜੀ ਰਾਜ ਕਦੀ ਖਤਮ ਨਹੀਂ ਹੋਣੇ ਸੀ, ਉਹ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਖਤਮ ਹੁੰਦੇ ਸੀ। ਓਕੇ, ਸੋ ਬੇਅਰ ਦੈਟ ਮਾਈਂਡ, ਹੀ ਵਾਜ਼ਨਟ ਸਕੇਅਰਡ ਆਫ ਦ ਮਾਊਂਟੇਨ ਕਿੰਗਸ, ਹੀ ਵਾਜ਼ਨਟ ਸਕੇਅਰਡ ਆਫ ਦ ਅਫਗਾਨੀ ਆਰਮੀਜ਼, ਐਂਡ ਹੀ ਵਾਜ਼ਨਟ ਸਕੇਅਰਡ ਆਫ ਦ ਫੋਰ ਸਿੱਖ ਮਿਸਾਈਲਸ। ਕਿਉਂ ਕਦੀ ਡਰਿਆ? ਟੂ ਬੀ ਓਨੈਸਟ, ਉਹ ਮਿਸਲਾਂ ਕੋਈ ਨਹੀਂ ਖਤਮ ਹੁੰਦਾ ਸੀ, ਇਹਨੇ ਕੋਈ ਨਹੀਂ ਮਰਦਾ ਸੀ, ਇਹਨਾਂ ਨੇ ਕਾਫੀ ਤਕੜਾ ਸੀ। ਮੈਨੂੰ ਲੱਗਦਾ ਜੇ ਉਹ ਜਹਾਂ ਲੰਬਾ ਚਿਰ ਰਹਿੰਦਾ ਨਾ, ਕਿ ਪਤਾ ਨਹੀਂ ਕਿੰਨਾ ਚਿਰ ਲੜੀ ਉਹਨੇ ਲੜੀ ਜਾਣੀ ਸੀ, ਕਾਫੀ ਜਿਹਾ ਲੜਨਾ ਸਨ। ਫਿਰ ਉਹਨੂੰ ਪਤਾ ਕੀ ਅਸਲੀ ਗੱਲ ਪਤਾ ਕੀ ਹੈ, ਮਹਾਰਾਜ ਜੱਸਾ ਸਿੰਘ ਰਾਮਗੜ੍ਹੀ ਦੀ ਅਸਲੀ ਗੱਲ ਪਤਾ ਕੀ ਸੀ? ਉਹ ਸਿੱਖਾਂ ਨੂੰ ਮਾਰਨਾ ਨਹੀਂ ਚਾਹੁੰਦਾ ਸੀ, ਇਹ ਵੀ ਗੱਲ ਸੀ ਪਿਛਲੀ, ਨਹੀਂ ਤਾਂ ਈਜ਼ਲੀ ਇਹਨਾਂ ਨੂੰ ਮਾਰ ਸਕਦਾ ਸੀ, ਉਹ ਮਾਰਨਾ ਨਹੀਂ ਚਾਹੁੰਦਾ ਸੀ, ਤਾਂ ਕਰਕੇ ਆਪਣੀ ਉਹਦੀ ਫੌਜ ਘੱਟ ਗਈ ਸੀ ਇਸ ਲੜਾਈ ਦੇ ਵਿੱਚ। ਦੈਟ ਵਾਜ਼ ਬਿਕੋਜ਼ ਹੀ ਡਿਡਨਟ ਵਾਂਟ ਟੂ ਕਿਲ ਦੈਮ, ਕਿਉਂਕਿ ਜੇ ਜਦੋਂ ਕੋਈ ਫੌਜ ਜ਼ਿਆਦਾ ਸੀ ਨਾ, ਇਹਨੇ ਉਸੇ ਸਮੇਂ ਮਾਰ ਦੇਣਾ ਸੀ ਇਹਨਾਂ ਨੂੰ, ਉਹ ਪਾਪ ਇਹ ਕਮਾਉਣਾ ਨਹੀਂ ਚਾਹੁੰਦਾ ਸੀ। ਹੀ ਡਿਡਨਟ ਵਾਂਟ ਟੂ ਡੂ ਦਿਸ ਕਾਇੰਡ ਆਫ ਰੋਂਗ ਥਿੰਗ ਟੂ ਕਿਲ ਦੀ ਹਿਸ ਓਨ ਸਿੱਖ ਜਨਰਲ, ਹੀ ਡਿਡਨਟ ਵਾਂਟ ਟੂ ਡੂ ਦੈਟ, ਉਹ ਕਰਨਾ ਨਹੀਂ ਚਾਹੁੰਦਾ ਸੀ। ਪਰ ਮੈਂ ਤੁਹਾਨੂੰ ਧਿਆਨ ਨਾ ਦੇਣਾ, ਪਰ ਜੇ ਇਹ ਗੱਲ ਚੱਲਦੀ ਰਹਿੰਦੀ ਨਾ, ਉਹਨੇ ਵੀ ਸੱਚੀ ਮਾਰ ਦੇਣਾ ਸੀ। ਜੇ ਕੋਈ ਹੋਰ ਸਮਾਂ ਆਉਂਦਾ ਨਾ, ਉਹ ਤਾਕਤ ਦੀ ਸੀਟ ਦੇ ਵਿੱਚ ਹੋਰ ਹੀ ਬੜਾ ਖੇਲਦਾ, ਹੀ ਬੜਾ ਖੇਲਦਾ ਵੈਂਚਲੇ, ਉਹਨੇ ਮਾਰ ਦੇਣਾ ਸੀ ਸਾਰੇ, ਨਹੀਂ ਹਟ ਦੇਣੀ ਆ। ਉਹ ਤਾਂ ਕੋਕੇ ਉਹਦੀ 80 ਸਾਲ ਉਮਰ ਕਰਕੇ
ਉਹ ਠੀਕ ਵੀ ਰਹਿੰਦਾ ਸੀ। ਇਹ ਵੀ ਗੱਲ ਸਿੱਖ ਵਿੱਚ ਲਈ ਦੀ, ਉਹਨਾਂ ਕੋਲ ਡਰਦਾ ਨਹੀਂ ਸੀ। ਬਲੀਵ ਮੀ, ਜੇ ਉਹ ਅਜੇ ਹੋਰ ਤਕੜਾ ਹੁੰਦਾ ਨਾ, ਉਹ ਬਿਮਾਰ ਮੂਡ ਨਹੀਂ ਹੁੰਦਾ। ਹੈ ਨੀ ਬਿਮਾਰ ਜੱਸਾ ਸਿੰਘ ਰਾਮਗੜੀਆ ਹੈਡ ਮੋਰ ਟਾਈਮ, ਯਾਨੀ ਹੈਡ ਨੋ ਪ੍ਰੋਬਲਮਸ ਉਹ ਇਹਨਾਂ ਸੀ। ਹੀ ਵੁੱਡ ਕਿਲ ਦਮ, ਇਹ ਗੱਲ ਸਿੱਖ ਵਿੱਚ ਲਈ, ਉਹਨੇ ਸੱਚੀ ਮਾਰ ਦੇਣਾ ਸੀ ਉਹਨੂੰ। ਹੁਣ ਮੈਂ ਗੁੱਸਾ ਬਹੁਤ ਚੜ੍ਹਨ ਲੱਗ ਪਿਆ ਸੀ, ਕਿਉਂਕਿ ਜਦ ਉਹ ਆਖਰੀ ਵਾਰ ਮੈਦਾਨੇ ਜੰਗ 'ਚ ਗਿਆ ਸੀ ਨਾ, ਉਹਨੇ ਕਿਹਾ ਸੀ ਬੋਲੇ ਸੋਹਣਿਆਲ ਸਤਿ ਸ੍ਰੀ ਅਕਾਲ, ਉਹਨੂੰ ਬਹੁਤ ਕ੍ਰੋਧ ਚੜਿਆ ਸੀ ਉਹਨੂੰ। ਹੁਣ ਬਿਲਕੁਲ ਆਪਣੀ ਤੇਜ਼ ਕੱਢੀ ਸੀ ਉਸ ਆਖਰੀ ਵਾਰ ਲੜਾਈ ਦੇ ਵਿੱਚ, ਉਹਨੇ ਇੰਨਾ ਜੋਸ਼ ਦਿਖਾਇਆ ਸੀ ਉਸ ਲੜਾਈ ਦੇ ਵਿੱਚ ਨਾ, ਇਹਨਾਂ ਨੂੰ ਭਾਜੜਾ ਭਜਾ ਤੀਆਂ ਸੀ। ਬੇ ਉਸ ਲੜਾਈ ਦੇ ਵਿੱਚ ਇੱਕ ਘੋੜੇ ਦੇ ਉੱਤੇ ਵੀ ਡਿੱਗ ਗਿਆ ਸੀ, ਮੈਂ ਵੀ ਗੱਲ ਸੀ ਇਹਦੇ ਵਿੱਚ, ਇਸ ਲੜਾਈ ਦੇ ਵਿੱਚ। ਟਰਸਟ ਮੀ, ਉਹ ਲੜਾਈ ਨਾ ਜ਼ਮੀਨ ਤਾਂ ਅਸਮਾਨ ਹਿਲਾਉਣ ਵਾਲੀ ਸੀ, ਜਿਹੜੀ ਲੜਾਈ ਉਹਨੇ ਕੀਤੀ ਸੀ। ਬਲੇਮ ਮੀ, ਲੋਟ ਆਫ ਪੀਪਲ ਡੋਂਟ ਟੈਲ ਯੂ ਆਲ ਦਿਸ ਬਿਕਾਜ਼ ਦਿਸ ਫਾਈਟ। ਉਸ ਦਿਨ ਬੱਦਲ ਜਿਹੇ ਵੱਜਣ ਲੱਗ ਪਏ ਸੀ, ਮੈਨੂੰ ਲੱਗਦਾ ਰੱਬ ਵੀ ਹੈਰਾਨ ਹੋ ਗਿਆ ਹੋਣਾ ਇਹ ਲੜਾਈ ਦੇਖ ਕੇ, ਇਹ ਕੀ ਸਿੱਕੜੀ ਜਾਂਦੇ ਆ। ਕਿਉਂਕਿ ਉਸ ਦਿਨ ਬੱਦਲ ਤਾਂ ਮੀਂਹ ਵੱਜ ਗਿਆ ਸੀ ਉਸ ਲੜਾਈ ਵਿੱਚ। ਉਹ ਇੰਨਾ ਚੰਗਾ ਬੰਦਾ ਸੀ ਨਾ, ਮਾਰਨ ਜਾਂਦਾ ਕਿਸੇ ਨੂੰ, ਪਰ ਉਹ ਲੜਾਈ ਦੇ ਵਿੱਚ ਉਹ ਮਾਰਨ ਆਇਆ ਸੀ ਇਹਨਾਂ ਨੂੰ, ਉਹਨਾਂ ਨੂੰ ਖਤਮ ਕਰਨ ਆਇਆ ਸੀ। ਹੁਣ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਆਇਆ, ਇਹਨਾਂ ਨੂੰ ਮਾਰਨ ਆਇਆ ਸੀ ਉਸ ਲੜਾਈ ਵਿੱਚ, ਕਿਉਂਕਿ ਹਟਦੇ ਨਹੀਂ ਸੀ ਇਹ, ਉਹਨਾਂ ਦੀ ਮੌਤਾਂ ਹੋਣੀਆਂ ਸੀ ਇਸ ਲੜਾਈ ਵਿੱਚ। ਵਾਰੀ ਵਾਸ ਉਹ ਘੋੜੇ ਦੇ ਉੱਤੇ ਡਿੱਗ ਜਾਂਦਾ, ਫਿਰ ਇਹਦੇ ਮੁੰਡੇ ਦੇ ਨਾ ਇਹਨੂੰ ਵਾਪਸ ਲੈ ਗਿਆ ਸੀ। ਪਰ ਜਦ ਇਹਨੂੰ ਵਾਪਸ ਲੈ ਜਾਂਦਾ ਨਾ, ਉੱਥੇ ਮਹਾਰਾਜ ਜੱਸਾ ਸਿੰਘ ਰਾਮਗੜ੍ਹੀ ਦਾ ਐਂਡ ਹੋ ਜਾਂਦਾ। ਸਮਝ ਆਈ ਕਹਾਣੀ ਕੀ ਕਹਿੰਦੀ ਹੈ? ਇਹ ਬਹੁਤ ਤਕੜੀ ਕਹਾਣੀ ਸੀ। ਡੋਨਟ ਥਿੰਕ ਦੈਟ ਇਹਨੂੰ ਕਦੀ ਇਹ ਹਰਾ ਸਕੇ ਸੀ, ਨੋ। ਇਹਨਾਂ ਨੇ ਮਰਨਾ ਸੀ ਇਹਦੇ ਕੋਲ। ਇਹ ਬਹੁਤ ਤਕੜਾ ਮਿਸਲ ਦਾ ਬੰਦਾ ਸੀ। ਦ 12th ਮਿਸਲ ਵਾਸ ਦ ਸਟਰੋਂਗੈਸਟ ਮਿਸਲ ਆਫ ਦੈਮ ਆਲ, ਓਕੇ, ਰਿਮੈਂਬਰ ਦੈਟ। ਇਹ ਨਹੀਂ ਕਦੀ ਹਾਰਨਾ ਸੀ ਇਹਨਾਂ ਕੋਲ, ਇਹਨਾਂ ਨੇ ਹਾਰਨਾ ਸੀ ਇਹਦੇ ਕੋਲ। ਇਹ ਲੜਾਈ ਇੱਦਾਂ ਸੀ। ਸੋ ਮੇਰਾ ਕੌਨਸੈਪਟ ਇਹੀ ਸੀ, ਜਿਹੜਾ ਗੁਰੂ ਗੋਬਿੰਦ ਸਿੰਘ ਦਾ ਕੌਨਸੈਪਟ ਸੀ, ਖਾਲਸਾ ਰਾਜ, ਉਹਨੇ ਕਦੀ ਨਹੀਂ ਕਿਹਾ, ਉਹਨੇ ਕਦੀ ਸਾਨੂੰ ਦੱਸਿਆ ਨਹੀਂ ਗੁਰੂ ਸਾਹਿਬ ਨੇ ਕਦੋਂ ਆਉਣਾ। ਓਕੇ, ਐਂਡ ਪਹਾੜੀ ਰਾਜਾ ਨਾਲ ਗੁਰੂ ਸਾਹਿਬ ਵੀ ਲੜੇ ਸੀ, ਐਂਡ ਉਹੀ ਕੌਨਸੈਪਟ ਜਿਹੜਾ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਸੀ, ਉਹਨੇ ਵੀ ਕਦੀ ਗੱਲ ਨਹੀਂ ਕਦੀ ਕੀਤੀ ਖਾਲਸਾ ਰਾਜ ਦੀ, ਕਿਉਂਕਿ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਨੂੰ ਪਤਾ ਸੀ ਉਹ ਖਾਲਸਾ ਰਾਜ ਹਜੇ ਨਹੀਂ ਆਇਆ, ਉਹਨੂੰ ਵੀ ਪਤਾ ਸੀ ਗੱਲ ਹੈ। ਉਹਨੂੰ ਇਹ ਗੱਲ ਪਤਾ ਸੀ, ਐਂਡ ਆਲਸੋ ਹੁਣ ਬਾਕੀ ਦੇ ਪਹਾੜੀ ਰਾਜਾ ਕੌਨਸੈਪਟ ਸੀ ਗੁਰੂ ਸਾਹਿਬ ਤੋਂ, ਇਹਨੇ ਵੀ ਸਾਰੇ ਉਹ ਫੜ ਲਏ ਸੀ। ਬਹੁਤ ਸਿਮਿਲੈਰਿਟੀ ਗੁਰੂ ਸਾਹਿਬ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਹੈਗੀਆਂ ਆ, ਉਹ ਗੁਰੂ ਸਾਹਿਬ ਦੇ ਨਕਸ਼ੇ ਨੂੰ ਤੁਰਦਾ ਸੀ। ਐਂਡ ਇੱਕ ਗੱਲ ਇਹ ਵੀ ਸੀ, ਜਿਹੜੇ ਇਸ ਬੇਵਕੂਫ ਮਿਸਲਾਂ ਨਹੀਂ ਸਮਝ ਸਕੀਆਂ, ਜਿਹੜੇ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਸੀ ਨਾ, ਉਹ ਗੁਰੂ ਹਰਗੋਬਿੰਦ ਦੇ ਵੀ ਕੰਮ ਬਹੁਤ ਕਰਦਾ ਸੀ। ਉਹ ਗੁਰੂ ਹਰਗੋਬਿੰਦਪੁਰਾ ਸੀ ਨਾ ਜਿਹੜਾ, ਉੱਥੇ ਵੀ ਅਫਗਾਨੀਆਂ ਨੂੰ ਉਧਰ ਆਉਂਦਾ ਸੀ, ਫਿਰ ਉਹ ਕਹਿੰਦਾ ਉਹ ਟੈਰਿਟਰੀ ਨੂੰ ਕਬਜ਼ੇ 'ਚ ਨਾ ਕਰਦੇ। ਸੋ ਹੀ ਵਾਜ਼ ਪ੍ਰੋਟੈਕਟਿੰਗ ਦ ਹਰਗੋਬਿੰਦਪੁਰ ਐਜ਼ ਵੈਲ, ਸੋ ਦ ਅਫਗਾਨੀ ਜੋਨ ਇਨਵੈਟ ਦਾ, ਉੱਥੋਂ ਵੀ ਖਾਲੀ ਕਰਨਾ ਸੀ। ਉੱਥੇ ਸਿੱਖਾਂ ਦਾ ਇਰਾਦ ਸੀ, ਕਿਉਂਕਿ ਜੱਸਾ ਸਿੰਘ ਰਾਮਗੜ੍ਹੀਆ ਉੱਥੇ ਵੀ ਪਹੁੰਚ ਕੇ ਇਹਨਾਂ ਨੂੰ ਨਠਾਉਂਦਾ ਸੀ ਅਫਗਾਨੀ ਨੂੰ। ਇੱਦਾਂ ਦੀ ਗੱਲਾਂ ਸੀ ਅੱਜ, ਇਹ ਵੀ ਧਿਆਨ 'ਚ ਗੱਲਾਂ ਰੱਖਣ ਵਾਲੀਆਂ ਹੈ। ਐਂਡ ਆਲਸੋ ਆਪਣੀ ਸਾਰੀ ਜ਼ਿੰਦਗੀ 'ਚ ਉਹ ਬੁੰਗੇ 'ਚ ਬੈਠਾ ਰਿਹਾ, ਉਹਦੀ ਪ੍ਰੋਟੈਕਸ਼ਨ ਕਰਦਾ ਰਿਹਾ, ਉਹ ਕਦੇ ਵੀ ਉੱਥੋਂ ਕਦੇ ਵੀ ਹਿੱਲਿਆ ਨਹੀਂ, ਇੰਨਾ ਵਧੀਆ ਬੰਦਾ ਸੀ। ਐਂਡ ਆਲਸੋ ਉੱਥੇ ਲਿਖਿਆ ਹੈ ਰਾਮਗੜ੍ਹੀਆ ਬੁੰਗਾ, ਉਹੀ ਜਿਹੜੇ ਬੁੰਗੇ ਰਾਮਗੜ੍ਹੀਆ ਦੇ ਆ, ਉਹ ਸ੍ਰੀ ਹਰਿਮੰਦਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਆ, ਜਿਹੜੇ ਲੜ ਸਕਦੇ ਆ, ਉਹ ਜਿਹੜੇ ਦੋਨੇ ਬੁੰਗੇ ਰਾਮਗੜ੍ਹੀਆ ਦੇ ਆ। ਐਂਡ ਜਿਹੜਾ ਮੋਹਰੇ ਅੱਖਰ ਰਾਮ ਆ ਨਾ, ਉਹ ਗੁਰੂ ਰਾਮਦਾਸ ਦਾ ਆ,
ਸਾਡਾ ਜਿਹੜਾ ਸਿੱਖਾਂ ਦਾ ਜਰਨੈਲ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਉਹਨੇ ਗੁਰੂ ਰਾਮਦਾਸ ਦੀ ਓਟ ਤੇ ਲੈ ਕੇ ਉਹਦੇ ਨਾਲ ਪਿੱਛੇ ਤੁਰਦਾ ਸੀ। ਗੁਰੂ ਰਾਮਦਾਸ ਤੁਸੀਂ ਸਮਝੋ ਇੱਕ ਜਰਨੈਲ ਸੀ, ਇਹ ਬਾਕੀ ਜਿਹੜਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਐਂਡ ਜਿਹੜੀ ਫੌਜ ਸੀ ਅਸੀਂ ਉਹਦੀ ਫੌਜ ਆ ਰਹੀ ਗੁਰੂ ਰਾਮਦਾਸ ਦੀ। ਤੁਸੀਂ ਏਦਾਂ ਸਮਝ ਲਓ, ਏਦਾਂ ਚਲਾਉਂਦਾ ਸੀ ਕਾਨਸੈਪਟ। ਹਾਊ ਕੈਨ ਯੂ ਸੇ ਇਟਸ ਬੈਡ, ਹੀ ਇਜ਼ ਦ ਵਨ ਆਫ ਦ ਗ੍ਰੇਟੈਸਟ ਸਿੱਖ ਜਨਰਲ ਫਰੋਮ ਦ 12 ਸਿੱਖ ਮਿਸਲਸ ਆਊਟ ਸਾਈਡ। ਕਿੰਨਾ ਕੁਝ ਕੀਤਾ ਸਿੱਖ ਜਨਰਲ ਨੇ ਦੇਖੋ। ਪਹਿਲਾਂ ਉਹਨੂੰ ਪਤਾ ਸੀ ਖਾਲਸਾ ਰਾਜ ਹੈ ਹੀ ਨਹੀਂ ਸੀ ਕੋਈ ਵੀ, ਤਾਂ ਉਹਨੇ ਕਦੀ ਕੋਈ ਗੱਲ ਨਹੀਂ ਕੀਤੀ। ਫਿਰ ਉਹਨੇ ਸਾਰੇ ਪਹਾੜੀ ਰਾਜੇ ਕੈਪਚਰ ਕਰ ਲਏ, ਠੀਕ ਆ। ਫਿਰ ਹਰਗੋਬਿੰਦ ਪੁਰ ਉਹਨੇ ਅਫਗਾਨੀ ਨੂੰ ਦੜਾਤਾ ਸੀ, ਠੀਕ ਆ। ਫਿਰ ਦੀਨਾ ਬੇਗ ਤੋਂ ਵੀ ਉਹਨੇ ਫ੍ਰੀ ਕਰ ਲਿਆ ਸੀ ਰਾਮਗੜ੍ਹੀਆ ਬੁੰਗਾ, ਹੁਣ ਜਿਹੜਾ ਗੁਰੂ ਰਾਮਦਾਸ ਦੇ ਉੱਤੇ ਨੱਤ ਰੱਖਿਆ ਸੀ ਜਾਂ ਰਾਮਲੋਣੀ ਸੀ ਪਹਿਲਾਂ, ਠੀਕ ਆ। ਸਾਰੇ ਪਹਾੜੀ ਰਾਜ ਵੀ ਸਾਰੇ ਕਬਜ਼ੇ 'ਚ ਕਰ ਲਏ ਸੀ, ਐਂਡ ਵੱਡਾ ਕਲੂਕਾਲ 'ਚ ਵੀ ਇਹਨੇ ਜਿੱਤ ਪ੍ਰਾਪਤ ਕੀਤੀ ਸੀ, ਜਿੱਥੇ ਅਬਦਾਲੀ ਨੂੰ ਵੀ ਇਹਨੇ ਨਿਠਾਤਾ ਸੀ। ਹੰਜਰੇ ਚਾਰ ਬੇਵਕੂ ਮਿਸਾਂ ਲੜਦੇ ਸੀ, ਇਹ ਵੀ ਨਹੀਂ ਇਹਨੂੰ ਹਰਾ ਸਕੀਆਂ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਇਹਨੂੰ ਨਿਠਾਉਂਦਾ ਸੀ, ਇਹ ਕਦੀ ਜਿੱਤ ਨਹੀਂ ਸਕੇ ਕਦੀ ਨੂੰ। ਭਾਵੇਂ ਇਹ ਕਦੀ ਕਦੀ ਉੱਥੋਂ ਚੱਲ ਜਾਂਦਾ ਸੀ, ਉੱਥੋਂ ਚੱਲ ਕੇ ਨੱਠ ਜਾਂਦਾ ਸੀ, ਚੱਲ ਜਾਂਦਾ ਸੀ ਆਪਣੀ ਸੇਫਟੀ ਵਾਸਤੇ। ਫਾਈਟ ਡਿਡਨਟ ਗਿਵ ਅਪ ਔਨ ਦ ਫਾਈਟਸ, ਨੋ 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 ਨੋ, ਕੋਸ ਡਿਡਨਟ। ਵਾਟ ਹੀ ਵਾਸ ਡੂਇੰਗ, ਹੀ ਵਾਸ ਫਾਈਟਿੰਗ ਦ ਅਫਗਾਨੀਸ ਐਂਡ ਦ ਸਿੱਖ ਮਿਸਲਸ ਬੋਥ ਆਫ ਟੁਗੇਦਰ। ਜਦ ਅਫਗਾਨੀਆਂ ਲੜਨਾ ਤੇ ਅਫਗਾਨੀਆਂ ਲੜੀ ਜਾਣਾ, ਜਦ ਸਿੱਖਾਂ ਦਾ ਮਿਸਲ ਨਾ ਸਿੱਖਾਂ ਮਿਸਲ ਲੜਦਾ ਸੀ, ਇਹਦਾ ਇੱਦਾਂ ਕਰਦਾ ਸੀ। ਕਦੇ ਸਿੱਖਾਂ ਨੂੰ ਮਿਸਲਾਂ ਥੋੜ੍ਹਾ ਲੜਦਾ ਸੀ, ਅਫਗਾਨੀਆਂ ਨੂੰ ਲੜਦਾ ਸੀ। ਦੋਨੇ ਪਾਸੇ ਕੋਨਸੈਪਟ ਦੇਖਦਾ ਸੀ, ਇੰਨਾ ਤਕੜਾ ਜਨਰਲ ਸੀ। ਸੋ ਆਈ ਹੋਪ ਯੂ ਲਾਈਕ ਮਾਈ ਵੀਡੀਓ ਐਂਡ ਯੂ ਫਾਊਂਡ ਇਟ ਕੁਆਇਟ ਇੰਟਰਸਟਿੰਗ। ਮੈਂ ਬਹੁਤ ਖੁਸ਼ ਹਾਂ ਤੁਹਾਨੂੰ ਮੇਰਾ ਵੀਡੀਓ ਪਸੰਦ ਆਇਆ ਹੋਗਾ, ਜਿਹਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਰਾਜ ਕੋਈ ਕੋਨਸੈਪਟ ਨਹੀਂ ਹੈ, ਪਹਾੜੀ ਰਾਜਾਂ ਨਾਲ ਲੜਾਈਆਂ ਹੋਈਆਂ, ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਨੇ ਕਦੀ ਵੀ ਖਾਲਸਾ ਰਾਜ ਕਦੀ ਕਦੀ ਗੱਲ ਨਹੀਂ ਕੀਤੀ, ਪਰ ਉਹਨੇ ਪਹਾੜੀ ਰਾਜੇ ਆਪਣੇ ਸਾਰੇ ਕਬਜ਼ੇ ਚ ਲਏ ਸੀ। ਸੋ ਮੈਂ ਬਹੁਤ ਖੁਸ਼ ਹਾਂ ਇਸ ਵੀਡੀਓ ਨੂੰ ਲਾ ਕੇ, ਤੁਹਾਨੂੰ ਬਹੁਤ ਇਹਦੀ ਵੀਡੀਓ ਦੀ ਸਮਝ ਆ ਗਈ ਹੋਗੀ। ਇੰਨਾ ਇੱਕ ਮੈਂ ਇਸ ਵੀਡੀਓ ਨੂੰ ਤੁਹਾਨੂੰ ਕਰਦਾ। ਸੋ ਹੋਪ ਯੂ ਗਾਇਸ ਲਾਈਕ ਮਾਈ ਵੀਡੀਓ ਫਾਰ ਦ ਕੋਨਸੈਪਟ ਆਫ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਐਂਡ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਵਿੱਚ ਦ ਟੂ ਕੌਮਸ ਕੌਮ ਟੂ ਦ ਟੂ ਕੋਨਸੈਪਟ were the same, and yeah, so that's very very interesting indeed, and I hope you guys like my video. So main eto apna gal puri kar layi hai and tonu mera video jo pasand aaya hoga, main bahut khush hua in block and third te video pahuncha ke. Vaheguru ji ka khalsa, Vaheguru ji ki fateh.